ਦੇਖੋ ਕੀ ਗੱਲ ਆ ਚੂ ਚੂ ਕਰਨਾ ਇਹਨਾਂ ਭਰ ਜਾਂਦਾ ਨਹੀਂ 4 ਘੰਟੇ ਇਹ ਆ ਕਿੱਲੇ ਦੇ 8 ਕਿੱਲੇ ਦੇ 8 ਇਹ ਦਵਾ ਕੇ ਵੇੜ ਦੇਖ ਇਹ ਲੱਗੇ ਰੱਖਣਾ ਯਾਰ ਮੈਂ ਕੰਪਨੀ ਡੈਮੋ ਦੇਣਾ ਫ੍ਰੀ ਯਾਰ ਨੂੰ ਸਿਖਾ ਇਹ ਰੱਖਣਾ ਜੀ ਰੱਖਦੇ ਕਿਉਂ ਟਰੈਕਟਰ ਵੱਡਾ ਹੈਗਾ ਕੀ ਚੱਲ ਇਹ ਤਾਂ ਵੱਡ ਕੱਢੂ ਦੇ ਵੇੜ ਤੇ ਦੇਖੋ